اردو کلام ہے جی پہلے، کہ ہزاروں کریں گے ہزاروں نے کی ہے، ہزاروں کریں گے ہزاروں نے کی ہے، گلوں نے صبا نے بہاروں نے کی ہے، اور کر کے مزین چمن خونوں پر سے، کر کے مزین چمن خونوں پر سے، بجلیوں کی تجارت نظاروں نے کی ہے، اور حفاظت بھی زخموں کی کرنے لگے ہیں، حفاظت بھی زخموں کی کرنے لگے ہیں، میری عیادت بھی خاروں نے کی ہے۔ مہربانی۔ کہندا کہ دعا کو دغا جانا سمجھا گیا آج، دعا کو دغا جانا سمجھا گیا جو، یہ مجھ سے بغاوت اشاروں نے کی ہے۔ جناب اور تھینک یو جناب، تھینک یو تھینک یو۔ وہ کہتا ہے کہ محفل نشینوں نے بیچا ہے اکثر، مخمل نشینوں نے بیچا ہے اکثر، مخمل نشینوں نے بیچا ہے اکثر، پاسبانی صدا خاک ساروں نے کی ہے۔ جناب تھینک یو، اور تھینک یو جناب، تھینک یو تھینک یو، مہربانی۔ اور کہتا ہے کہ بے جا ظلم کھا گیا اہل فن کو، بے جا ظلم کھا گیا اہل فن کو، ادب کی مدارت گنواروں نے کی ہے۔ کہتا ہے کہ جزاک اللہ، جزاک، مہربانی سر، تھینک یو۔ وہ کہتا ہے کہ بے جا ظلم کھا گیا اہل فن کو، ادب کی مدارت گنواروں نے کی ہے۔ آگے پھر کہتا ہے کہ مسیحاؤں کے زہر میں ہے ملاوٹ، مسیحاؤں کے زہر میں ہے ملاوٹ، شکایت یہ اکثر بیماروں نے کی ہے۔ جناب جناب، تھینک یو جناب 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 جناب۔ وہ کہتا ہے کہ مسیحاؤں کے زہر میں ہے ملاوٹ، مسیحاؤں کے زہر میں ہے ملاوٹ، شکایت یہ اکثر بیماروں نے کی ہے، اور عنایت جو سینے میں چبھتی ہے اکثر، عنایت جو سینے میں چبھتی ہے اکثر، محبت میں یہ میرے پیاروں نے کی ہے۔ عنایت جو سینے میں چبھتی ہے اکثر، محبت میں یہ میرے پیاروں نے کی ہے۔ پھر کہتا ہے کہ فقط تیرے منصور کو ہی کیوں سولی، فقط تیرے منصور کو ہی کیوں سولی، ازل سے محبت یہ ساروں نے کی ہے۔ کہتا ہے کہ فقط تیرے منصور کو ہی کیوں سولی، ازل سے محبت یہ ساروں نے کی ہے۔ اور آخری شعر ہے کہ مسافر کی نیت جو بدلی تو شاہد، مسافر کی نیت جو بدلی تو شاہد، راہ سے بغاوت ستاروں نے کی ہے۔ جناب ہزاروں کریں گے ہزاروں نے کی ہے، گلوں نے صبا نے بہاروں نے کی ہے۔ جناب تھینک یو، تھینک یو، تھینک یو جناب۔ اور آگے پنجابی کلام ہے تھوڑا لمبا، اور امید ہے کہ انشاءاللہ بور نہیں ہوں گے، ٹھیک ہے سر؟ سارے پچھلیاں تین محفل جڑی میں مس کر چکے ہوں، کسر نکلی ایکو کلام دے وچ۔ جناب وہ کہندا کہ دل کردا نہر کنارے ہوئیے، دل کردا نہر کنارے ہوئیے، تے کٹھے بیلی سارے ہوئیے، دل کردا نہر کنارے ہوئیے، کٹھے بیلی سارے ہوئیے، کہندا وٹے مار کے سارے لائیے، کٹھے بہ کے پولتے کھائیے، وٹے مار کے سارے لائیے، کٹھے بہ کے پولتے کھائیے، کچیاں پکیاں امبیاں ہون تے بیبے تو چوری لون لے جائیے، گوڑیاں مٹھیاں گلاں کریے، بیٹھے یار چبارے ہوئیے، دل کردا نہر کنارے ہوئیے، تے بیلی کٹھے سارے ہوئیے۔ اگے کہندا کہ ریت دے محل بناؤندے ہوئیے، تائے دے خوہ تے نہاؤندے ہوئیے، ریت دے محل بناؤندے ہوئیے، تائے دے خوہ تے نہاؤندے ہوئیے، تے کڑکالی ڈنڈا نیت کھیڈیے،
ਇੱਕ ਗੇਮ ਹੈ ਪੰਜਾਬ ਦੇ ਵਿੱਚ ਕੜਕਾਲੀ ਡੰਡਾ ਦੇ ਨਾਮ ਤੋਂ, ਕੜਕਾਲੀ ਡੰਡਾ ਨਿੱਤ ਖੇਡੀਏ, ਟਾਲੀਆਂ ਥੱਲੇ ਸੌਂਦੇ ਹੋਈਏ, ਫਿਰ ਬੇਫਿਕਰੇ ਵਿਹਲੜ ਹੋਈਏ, ਫਿਰ ਬੇਫਿਕਰੇ ਵਿਹਲੜ ਹੋਈਏ, ਇੱਕ ਵਾਰੀ ਫੇਰ ਕੁਵਾਰੇ ਹੋਈਏ, ਦਿਲ ਕਰਦਾ ਬੇਲੀ ਸਾਰੇ ਹੋਈਏ। ਕਹਿੰਦਾ ਜੀ ਫਿਰ ਬੇਫਿਕਰੇ ਵਿਹਲੜ ਹੋਈਏ, ਫਿਰ ਬੇਫਿਕਰੇ ਵਿਹਲੜ ਹੋਈਏ, ਮੁੜ ਕੇ ਫਿਰ ਕੁਵਾਰੇ ਹੋਈਏ, ਦਿਲ ਕਰਦਾ ਬੇਲੀ ਸਾਰੇ ਹੋਈਏ। ਅੱਗੇ ਜੀ ਕਹਿੰਦਾ ਕਿ ਲੰਡਾ ਕੱਛਾ ਮੱਝ ਗਲ ਤੂੰ ਨੰਗੇ, ਲੰਡਾ ਕੱਛਾ ਮੱਝ ਗਲ ਤੂੰ ਨੰਗੇ, ਡੇਮੂਆਂ ਦੇ ਨਾਲ ਲਈਏ ਪੰਗੇ, ਤੇ ਬੇਬੇ ਫੜ ਕੇ ਤੌਣੀ ਲਾਵੇ, ਪਿੰਡੇ ਹੋ ਜਾਣ ਰੰਗ ਬਿਰੰਗੇ, ਤੇ ਕੱਚਾ ਘਰ ਚੰਨ ਵਰਗਾ ਹੋਵੇ, ਕੱਚਾ ਘਰ ਚੰਨ ਵਰਗਾ ਹੋਵੇ, ਕੱਠੇ ਮਾਂ ਦੇ ਤਾਰੇ ਹੋਈਏ, ਦਿਲ ਕਰਦਾ ਬੇਲੀ ਸਾਰੇ ਹੋਈਏ। ਜਨਾਬ ਜਨਾਬ ਕੱਚਾ ਘਰ ਚੰਨ ਵਰਗਾ ਹੋਵੇ, ਤੇ ਕੱਠੇ ਮਾਂ ਦੇ ਤਾਰੇ ਹੋਈਏ, ਦਿਲ ਕਰਦਾ ਬੇਲੀ ਸਾਰੇ ਹੋਈਏ। ਅੱਗੇ ਕਹਿੰਦਾ ਨਿੰਬੂ ਤੇ ਅੰਬ ਅਚਾਰੀ ਹੋਵੇ, ਨਿੰਬੂ ਤੇ ਅੰਬ ਅਚਾਰੀ ਹੋਵੇ, ਚਿਬੜਾਂ ਨਾਲ ਮਰਚ ਸਵਾਰੀ ਹੋਵੇ। ਨਿੰਬੂ ਤੇ ਅੰਬ ਅਚਾਰੀ ਹੋਵੇ, ਚਿਬੜਾਂ ਨਾਲ ਮਰਚ ਸਵਾਰੀ ਹੋਵੇ, ਗੁੜ ਤੇ ਵਸਲ ਨਾਲ ਹੋਵਣ, ਗੁੜ ਤੇ ਵਸਲ ਨਾਲ ਹੋਵਣ, ਤੇ ਲੱਸੀ ਖੱਟੀ ਠਾਰੀ ਹੋਵੇ, ਤੇ ਬੇਬੇ ਹੱਥੋਂ ਰੋਟੀਆਂ ਜੁੱਤੀਆਂ ਖਾਂਦੇ, ਬੇਬੇ ਹੱਥੋਂ ਰੋਟੀਆਂ ਜੁੱਤੀਆਂ ਖਾਂਦੇ, ਬੇਬੇ ਨੂੰ ਢੇਰ ਪਿਆਰੇ ਹੋਈਏ, ਦਿਲ ਕਰਦਾ ਬੇਲੀ ਸਾਰੇ ਹੋਈਏ। ਨਾ ਅੱਗੇ ਜੀ ਕਹਿੰਦਾ ਕਿ ਪੱਟ ਪੱਟ ਕੇ ਪੈ ਜੁੰਡੇ ਖੇਡਣ, ਪੱਟ ਪੱਟ ਕੇ ਪੈ ਜੁੰਡੇ ਖੇਡਣ, ਰਲ ਕੇ ਕੁੜੀਆਂ ਮੁੰਡੇ ਖੇਡਣ, ਤੇ ਪਿੰਡ ਦੀਆਂ ਕੰਧਾਂ ਕੌਲੇ ਹੱਸਣ, ਨਿੱਕੇ ਨਿੱਕੇ ਜਦ ਗੁੰਡੇ ਖੇਡਣ, ਤੇ ਬਾਂਦਰ ਕਿੱਲੇ 'ਚ ਲਿੱਤਰ ਜਲਦੇ, ਬਾਂਦਰ ਕਿੱਲੇ 'ਚ ਲਿੱਤਰ ਜਲਦੇ, ਦਾਦੀ ਦੇ ਲਾਡਲੇ ਜਾਰੇ ਹੋਈਏ, ਦਿਲ ਕਰਦਾ ਬੇਲੀ ਸਾਰੇ ਹੋਈਏ। ਅੱਗੇ ਨਾ ਉਹ ਕਹਿੰਦਾ ਕਿ ਕੁੱਸੂ ਦਾ ਫਿਰ ਸਾਗ ਪਕਾਈਏ, ਕੁੱਸੂ ਦਾ ਫਿਰ ਸਾਗ ਪਕਾਈਏ, ਤੇ ਨਾਲੇ ਰੱਜ ਕੇ ਪੱਲੀ ਖਾਈਏ। ਛੋਲਿਆਂ ਦਾ ਜਿਹੜਾ ਸਾਗ ਹੁੰਦਾ ਨਾ, ਉਹਨੂੰ ਪੱਲੀ ਕਹਿੰਦੇ ਨੇ ਸਾਡੇ ਇਲਾਕੇ 'ਚ, ਤੁਸੀਂ ਪਤਾ ਨਹੀਂ ਕੀ ਕਹਿੰਦੇ। ਤੇ ਫਿਰ ਕਹਿੰਦਾ ਜੀ ਕੁੱਸੂ ਦਾ ਆ ਕੇ ਫਿਰ ਸਾਗ ਪਕਾਈਏ, ਤੇ ਰੱਜ ਕੇ ਨਾਲੇ ਪੱਲੀ ਖਵਾਈਏ, ਤੇ ਜਿੰਨਾਂ ਦਾ ਬਦਨਾਮਾ ਕਰੀਏ, ਜਿੰਨਾਂ ਦਾ ਬਦਨਾਮਾ ਕਰੀਏ, ਵੱਟੇ ਰਾਤੀ ਆਪ ਚਲਾਈਏ, ਕਹਿੰਦਾ ਜੀ ਕਿ ਕੁੱਸੂ ਦਾ ਫਿਰ ਸਾਗ ਪਕਾਈਏ, ਰਲ ਕੇ ਨਾਲੇ ਰੱਜ ਕੇ ਪੱਲੀ ਖਾਈਏ, ਤੇ ਜਿੰਨਾਂ ਦਾ ਬਦਨਾਮਾ ਕਰੀਏ, ਵੱਟੇ ਰਾਤੀ ਆਪ ਚਲਾਈਏ, ਤੇ ਕਹਿੰਦਾ ਫੜੇ ਜਾਈਏ ਤਾਂ ਜੁੱਤੀਆਂ ਖਾਂਦੇ, ਫੜੇ ਜਾਈਏ ਤਾਂ ਜੁੱਤੀਆਂ ਖਾਂਦੇ, ਅੱਬੇ ਦੇ ਦਰਬਾਰੇ ਹੋਈਏ, ਇਕੱਠੇ ਬੇਲੀ ਸਾਰੇ ਹੋਈਏ। ਅੱਗੇ ਜਨਾਬ ਕਹਿੰਦਾ ਕਿ ਮੀਂਹ ਵਿੱਚ ਰਲ ਕੇ ਨਾਵਣ ਦਾ, ਮੀਂਹ ਵਿੱਚ ਰਲ ਕੇ ਨਾਵਣ ਦਾ, ਤੇ ਮਿੱਠੀਆਂ ਰੋਟੀਆਂ ਖਾਵਣ ਦਾ, ਯਾਰਾਂ ਨਾਲ ਮੁਕਾਬਲਾ ਹੋਵੇ, ਕਾਵਾਂ ਦੇ ਆਂਡੇ ਲਾਹਵਣ ਦਾ। ਬਚਪਨ ਦੇ ਬੜੀ ਖੂਬਸੂਰਤ ਇੱਕ ਸ਼ਰਾਰਤ ਹੁੰਦੀ ਸੀ, ਹੈ ਬਾਰਿਸ਼ ਪੈਣੀ ਤੇ ਨਿਕਲ ਜਾਣਾ ਬਾਹਰ ਨਹਾਉਣ ਵਾ, ਜਦੋਂ ਬਾਰਿਸ਼ ਰੁਕ ਜਾਣੀ ਹੁਣ ਕੀ ਕਰੀਏ ਜੀ, ਚਲੋ ਕਾਵਾਂ ਦੇ ਆਂਡੇ ਲਾਓ। ਬਰਸਾਤ ਇਹਨਾਂ ਦਿਨਾਂ ਵਿੱਚ ਕਾਵਾਂ ਦੇ ਆਂਡੇ ਦੀ ਬੜੀ ਸ਼ਾਮਤ ਆਉਂਦੀ ਹੁੰਦੀ ਸੀ। ਕਹਿੰਦਾ ਕਿ ਮੀਂਹ ਵਿੱਚ ਰਲ ਕੇ ਨਾਵਣ ਦਾ, ਤੇ ਮਿੱਠੀਆਂ ਰੋਟੀਆਂ ਖਾਵਣ ਦਾ, ਯਾਰਾਂ ਨਾਲ ਮੁਕਾਬਲਾ ਹੋਵੇ, ਕਾਵਾਂ ਦੇ ਆਂਡੇ ਲਾਹਵਣ ਦਾ, ਫਿਰ ਕਾਵਾਂ ਦੀਆਂ ਠੂੰਗਾਂ ਜਲਦੇ, ਫਿਰ ਕਾਵਾਂ ਦੀਆਂ ਠੂੰਗਾਂ ਜਲਦੇ, ਫਿਰਦੇ ਮਾਰੇ ਮਾਰੇ ਹੋਈਏ, ਦਿਲ ਕਰਦਾ ਬੇਲੀ ਸਾਰੇ ਹੋਈਏ। ਅੱਗੇ ਫਿਰ ਬਰਸਾਤ ਦੀ ਮਿੱਠੀ ਲੱਸੀ ਦੀ ਗੱਲ ਆ ਗਈ, ਉਹ ਕਹਿੰਦਾ ਮਿੱਠੇ ਅੰਬ ਮਿੱਠੇ ਤੇ ਕੱਚੀ ਲੱਸੀ ਹੋਵੇ, ਪਹਿਲੇ ਖੱਟੀ ਸੀ ਆ ਹੁਣ ਕੱਚੀ ਹੈ, ਅੰਬ ਮਿੱਠੇ ਤੇ ਕੱਚੀ ਲੱਸੀ ਹੋਵੇ, ਬਾਰਿਸ਼ ਤਾਜ਼ੀ ਵੱਸੀ ਹੋਵੇ, ਤੇ ਕਹਿੰਦਾ ਲੰਮੇ ਸ਼ੋਰੇ 'ਚੋਂ ਆਲੂ ਲੱਭੀਏ, ਲੰਮੇ ਸ਼ੋਰੇ 'ਚੋਂ ਆਲੂ ਲੱਭੀਏ, ਤੇ ਕੁਕੜੀ ਵਿੱਚੋਂ ਨੱਸੀ ਹੋਵੇ, ਮੁਰਗੀ ਸਿਵਾ ਕਰ ਲਈ ਚੂਚਾ ਪਾਈਏ ਦਾ, 40 ਨਿਆਣੇ ਖਾਣ ਵਾਲੇ ਨੇ, ਕਿ ਮੁਰਗੀ ਨੱਸੀ ਹੈ ਫਿਰ ਕਿਹਨੂੰ ਲੱਭਣੀ ਹੈ ਵਿੱਚੋਂ, ਐਵੇਂ ਜੀ। ਕਹਿੰਦਾ ਲੰਮੇ ਸ਼ੋਰੇ 'ਚੋਂ ਆਲੂ ਲੱਭੀਏ, ਤੇ ਕੁਕੜੀ ਵਿੱਚੋਂ ਨੱਸੀ ਹੋਵੇ, ਅੱਧੇ ਰਾਤੀ ਛੱਤ 'ਤੇ ਸੋਈਏ, ਅੱਧੇ ਰਾਤੀ ਛੱਤ 'ਤੇ ਸੋਈਏ, ਬਾਕੀ ਵਿਹੜੇ ਵਿੱਚ ਖਿਲਾਰੇ ਹੋਈਏ, ਦਿਲ ਕਰਦਾ ਬੇਲੀ ਸਾਰੇ ਹੋਈਏ। ਤੇ ਕਹਿੰਦਾ ਪੀਲੂ ਪੱਕੀਆਂ ਸਭ ਨੂੰ ਦੱਸੀਏ, ਪੀਲੂ ਪੱਕੀਆਂ ਸਭ ਨੂੰ ਦੱਸੀਏ, ਰਲ ਕੇ ਫਿਰ ਸਕੂਲੋਂ ਨੱਸੀਏ,
ਪੀਲੂ ਪੱਕੀਆਂ ਸਰ ਸਭ ਨੂੰ ਦੱਸੀਏ, ਰਲ ਕੇ ਫਿਰ ਸਕੂਲੋਂ ਨਸੀਏ। ਕਹਿੰਦਾ ਅਗਲੇ ਦਿਨ ਸਰ ਜੁੱਤੀਆਂ ਫੇਰਨ, ਅਗਲੇ ਦਿਨ ਸਰ ਜੁੱਤੀਆਂ ਫੇਰਨ, ਅੱਧੇ ਰੋਈਏ ਅੱਧੇ ਹੱਸੀਏ। ਇਹ ਹੁੰਦਾ ਸੀ ਐਵੇਂ, ਨੱਚ ਜਾਣਾ ਸਕੂਲੋਂ ਜਦੋਂ ਫੜੇ ਜਾਣਾ, ਅਤੇ ਜਿਹਨੂੰ ਪੈਣੀ ਆ ਉਹਨੇ ਰੋਣਾ, ਉਹ ਰੋ ਰਿਹਾ ਹੁੰਦਾ ਸੀ, ਬਾਕੀ ਹੱਸ ਰਹੇ ਹੁੰਦੇ ਸੀ। ਬਚ ਪ੍ਰਾਇਮਰੀ ਸਕੂਲ ਵਿੱਚ ਜਦੋਂ ਪੜ੍ਹਦੇ ਸੀ, ਟਾਟ ਸਕੂਲ ਵਿੱਚ, ਉਦੋਂ ਇਹ ਕੁਛ ਚੱਲਦਾ ਸੀ। ਬਿਲਕੁਲ ਜੀ। ਔਰ ਅੱਗੇ ਕਹਿੰਦਾ ਕਿ ਅੱਧੀ ਛੁੱਟੀ ਵੇਲੇ ਲੜਦੇ, ਅੱਧੀ ਛੁੱਟੀ ਵੇਲੇ ਲੜੀਏ, ਕਰਦੇ ਹੱਥ ਕਰਾਰੇ ਹੋਈਏ, ਵੇਲੀ ਇਕੱਠੇ ਸਾਰੇ ਹੋਈਏ। ਅੱਗੇ ਕਹਿੰਦਾ ਕਿ ਤਖਤੀ ਨਾਲ ਗੁੰਡਾ ਗਰਦੀ ਹੋਵੇ। ਹਥਿਆਰ ਕੀ ਹੁੰਦਾ ਸੀਗਾ? ਤਖਤੀ। ਜਿਹਦੀ ਤਖਤੀ ਮਜ਼ਬੂਤ ਹੁੰਦੀ ਸੀ ਉਹ ਤਗੜਾ ਹੁੰਦਾ ਸੀਗਾ, ਕਿ ਤਖਤੀ ਛੇਤੀ ਟੁੱਟਦੀ ਨਹੀਂ। ਤਖਤੀ ਨਾਲ ਗੁੰਡਾ ਗਰਦੀ ਹੋਵੇ, ਅਤੇ ਸਿਆਹੀ ਨਾਲ ਲਿਬੜੀ ਵਰਦੀ ਹੋਵੇ। ਅਤੇ ਅੱਗੇ ਕਹਿੰਦਾ ਬੱਠਲ ਵਿੱਚ ਦਰੀਆ ਪਾਇਆ ਹੋਵੇ, ਬੱਠਲ ਵਿੱਚ ਦਰੀਆ ਪਾਇਆ ਹੋਵੇ, ਵਿੱਚ ਜ਼ਾਤੀ ਕਸ਼ਤੀ ਤਰਦੀ ਹੋਵੇ। ਜਨਾਬ ਮਿਹਰਬਾਨੀ। ਬੱਠਲ 'ਚ ਦਰੀਆ ਪਾਇਆ ਹੋਵੇ, ਵਿੱਚ ਜ਼ਾਤੀ ਕਸ਼ਤੀ ਤਰਦੀ ਹੋਵੇ। ਅਤੇ ਕਹਿੰਦਾ ਕਿ ਲੈ ਸੋਟੀ ਮਾਂ ਹੱਥ, ਲੈ ਸੋਟੀ ਮਾਂ ਹੱਥ ਲੱਭਣ ਆਵੇ, ਸਾਰਾ ਦਿਨ ਫਿਰਦੇ ਬਾਹਰੇ ਹੋਈਏ, ਇਕੱਠੇ ਵਿਹਲੀ ਸਾਰੇ ਹੋਈਏ। ਉਹ ਕਹਿੰਦਾ ਖੇਡੀਏ ਰਲ ਕੇ ਅੱਡਾ ਖੱਡਾ, ਨਿੱਕਾ ਰਵੇ ਨਾ ਕੋਈ ਵੱਡਾ, ਅਤੇ ਮਾਸਾ ਨਾ ਕੋਈ ਸ਼ੱਕੀ ਹੋਵੇ, ਕੋਈ ਨਾ ਪਾਵੇ ਯਾਰ ਨੂੰ ਫੱਡਾ, ਅਤੇ ਬਾਵੇਂ ਵਿੱਚ ਕਮਾਦਾ ਮਿਲੀਏ, ਕਦੀ ਨਾ ਬੇਇਤਬਾਰੇ ਹੋਈਏ, ਵਿਹਲੀ ਇਕੱਠੇ ਸਾਰੇ ਹੋਈਏ। ਔਰ ਅੱਗੇ ਅੱਜ ਕਹਿੰਦਾ ਕਿ ਮਾਂ ਦੀ ਕਹਾਣੀ ਲੰਮੀ ਹੋਵੇ। ਬਾਹਰ ਗਰਮੀਆਂ 'ਚ ਸੋਣਾ, ਅਤੇ ਦਾਦੀਆਂ ਮਾਵਾਂ ਕਹਾਣੀਆਂ ਸੁਣਾਉਂਦੀਆਂ ਬੱਚਿਆਂ ਨੂੰ, ਕਿ ਮਾਂ ਦੀ ਕਹਾਣੀ ਲੰਮੀ ਹੋਵੇ, ਸੁਣਦਿਆਂ ਭਾਵੇਂ ਦੰਮੀ ਹੋਵੇ। ਮਾਂ ਦੀ ਕਹਾਣੀ ਲੰਮੀ ਹੋਵੇ, ਸੁਣਦਿਆਂ ਭਾਵੇਂ ਦੰਮੀ ਹੋਵੇ। ਬਾਂਸਰੀ ਢੋਲ ਸੁਣਾਵੇ ਚੰਨ ਨੂੰ, ਬਾਂਸਰੀ ਢੋਲ ਸੁਣਾਵੇ ਚੰਨ ਨੂੰ, ਉਸੇ ਦੀ ਆਖਰ ਸੰਮੀ ਹੋਵੇ। ਅਤੇ ਰਲ ਮਿਲ ਸਾਰੇ ਜੰਝ ਚੜਾਈਏ, ਲਾਉਂਦੇ ਯਾਰ ਦੇ ਨਾਰੇ ਹੋਈਏ, ਇਕੱਠੇ ਬੇਲੀ ਸਾਰੇ ਹੋਈਏ। ਅਤੇ ਆਖਰੀ ਹੈ ਕਹਿੰਦਾ, ਨਾ ਸੁਫਨੇ ਹੋਰ ਵਿਖਾ ਸ਼ਾਹਦ, ਬਸ ਕਰ ਗੱਲ ਮੁਕਾ ਸ਼ਾਹਦ, ਨਾ ਸੁਫਨੇ ਹੋਰ ਵਿਖਾ ਸ਼ਾਹਦ, ਬਸ ਕਰ ਗੱਲ ਮੁਕਾ ਸ਼ਾਹਦ, ਕੰਬਲਾ ਨਹੀਂ ਤਾਂ ਦਿਲ ਕੀ ਏ, ਜੋ ਮੰਗਦਾ ਇਹੋ ਦੁਆ ਸ਼ਾਹਦ, ਕਿ ਹੋ ਜਾਈਏ ਮੁੜ ਕੇ ਨਿੱਕੇ ਨਿੱਕੇ, ਵੱਡੇ ਨਾ ਫਿਰ ਦੁਬਾਰੇ ਹੋਈਏ, ਦਿਲ ਕਰਦਾ ਬੇਲੀ ਸਾਰੇ ਹੋਈਏ, ਔਰ ਇਕੱਠੇ ਨਹਿਰ ਕਿਨਾਰੇ।